are watching Channel Y. Channel Y, a South Asian Canadian channel. ਆਮ ਆਦਮੀ ਪਾਰਟੀ ਦੇ ਬਾਗੀ ਤੜੇ ਦੇ ਨੇਤਾ ਸੁਖਪਾਲ ਖਹਿਰਾ ਨੇ ਬਰਗਾੜੀ ਕਾਂਡ ਮਾਮਲੇ 'ਚ ਕਾਂਗਰਸ ਨੂੰ ਕਰੜੇ ਹੱਥੀ ਲੈਂਦਿਆਂ ਕਿਹਾ ਕਿ ਕਾਂਗਰਸ ਵੱਲੋਂ ਬਰਗਾੜੀ ਅਤੇ ਬਹਿਬਲ ਕਲਾਂ ਕਾਂਡ ਦੇ ਦੋਸ਼ੀਆਂ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਖਹਿਰਾ ਨੇ ਕਿਹਾ ਕਿ ਪੰਜਾਬ ਦੇ ਡੀ ਜੀ ਪੀ ਸੁਰੇਸ਼ ਅਰੋੜਾ ਪਹਿਲਾਂ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਲਈ ਕੰਮ ਕਰਦੇ ਸਨ, ਪਰ ਹੁਣ ਉਹ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਲਈ ਕੰਮ ਕਰ ਰਹੇ ਨੇ। ਇਸਦੇ ਚੱਲਦਿਆਂ ਉਹਨਾਂ ਦਾ ਕਾਰਜਕਾਲ 3 ਮਹੀਨਿਆਂ ਲਈ ਵਧਾ ਦਿੱਤਾ ਗਿਆ, ਜਿਨ੍ਹਾਂ ਦੀ ਬਰਗਾੜੀ ਕਾਂਡ 'ਚ ਵੱਡੀ ਭੂਮਿਕਾ ਹੈ। ਖਹਿਰਾ ਨੇ ਕਿਹਾ ਕਿ ਕਾਂਗਰਸ ਵੋਟਾਂ ਦੀ ਰਾਜਨੀਤੀ ਕਰਕੇ ਇਸ ਮਾਮਲੇ ਤੋਂ ਆਪਣੇ ਪੈਰ ਪਿੱਛੇ ਖਿੱਚ ਰਹੀ ਹੈ। ਖਹਿਰਾ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਚਾਹੇ ਤਾਂ ਦੋਸ਼ੀਆਂ ਨੂੰ ਸਜ਼ਾ ਦੇਣ ਸੰਬੰਧੀ ਕਾਫੀ ਰਾਹ ਅਪਣਾ ਸਕਦੀ ਹੈ, ਪਰ ਰਾਜਨੀਤਿਕ ਕਾਰਨ ਅਜਿਹਾ ਨਹੀਂ ਕੀਤਾ ਜਾ ਰਿਹਾ। ਸ਼ਰਾਰਤ ਭਰਪੂਰ ਹੈ ਕਾਂਗਰਸ ਸਰਕਾਰ ਦਾ, ਬਹੁਤ ਇੱਕ ਸ਼ਾਤਰਾਨਾ ਰਵੱਈਆ ਅਖਤਿਆਰ ਕੀਤਾ ਉਹਨਾਂ ਨੇ। ਨਾਲ ਨਾਲ ਉਹ ਇੱਕ ਕਿਸਮ ਦੀ ਦੋਸ਼ੀਆਂ ਦੇ ਨਾਲ ਮਿਲੀ ਭੁਗਤ ਨਜ਼ਰ ਆਉਣ ਲੱਗ ਗਈ ਕਾਂਗਰਸ ਦੀ, ਔਰ ਉਹਨਾਂ ਨੂੰ ਉਹ ਸੇਫ ਪੈਸੇਜ ਪ੍ਰੋਵਾਈਡ ਕਰ ਰਹੇ ਨੇ ਕਿ ਤੁਸੀਂ ਜਿਹੜੇ ਜਿਹੜੇ ਗੁਨਾਹਗਾਰ ਹੋ ਤੁਸੀਂ ਜਾ ਕੇ ਆਪਣੇ ਆਪਣੇ ਅਦਾਲਤਾਂ ਵਿੱਚੋਂ ਕੋਈ ਛੋਟਾ ਮੋਟਾ ਸਟੇਅ ਪ੍ਰੋਕਿਓਰ ਕਰ ਲਓ। ਵੀ ਵਿਲ ਨੋਟ ਅਪੋਜ਼ ਇਟ ਦ ਵੇ ਦ ਗਵਰਨਮੈਂਟ ਸ਼ੁੱਡ ਅਪੋਜ਼ ਇਟ। ਅਸੀਂ ਉੱਦਾਂ ਮਹਿਜ਼ ਆਪਣੀ ਕਾਰਵਾਈ ਪਾਵਾਂਗੇ। ਉਹਦਾ ਨਤੀਜੇ ਵਜੋਂ ਇਸ ਕੈਲਸ ਐਟੀਟਿਊਡ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਦਿਖਾਇਆ, ਔਰ ਜਿਹੜਾ ਐਡਵੋਕੇਟ ਜਨਰਲ ਇੱਥੇ 200 ਸਰਕਾਰੀ ਵਕੀਲ ਭਰਤੀ ਕੀਤਾ, ਡਿਫੰਕਟ ਆਫਿਸ ਆ, ਇਹਨਾਂ ਵਿੱਚ ਕੋਈ ਜਾਨ ਨਹੀਂ ਸੀ, ਅਤੇ ਇਹਨਾਂ ਦੇ ਨੱਕ ਦੇ ਥੱਲੇ ਹਾਈਕੋਰਟ 'ਚੋਂ 302 ਵਰਗੇ ਸੰਗੀਨ ਮੁਕੱਦਮਿਆਂ 'ਚੋਂ, ਕਤਲ ਨੂੰ ਉੱਤੇ ਕੋਈ ਵੱਡਾ ਮੁਕੱਦਮਾ ਨਹੀਂ ਗਾ, ਕ੍ਰਾਈਮ ਨਹੀਂ ਗਾ, ਉਹਨਾਂ ਮੁਕੱਦਮਿਆਂ ਵਿੱਚ ਇਹਨਾਂ ਦੇ ਕਾਂਗਰਸ ਸਰਕਾਰ ਦੇ ਸਰਕਾਰੀ ਵਕੀਲਾਂ ਦੇ ਐਡਵੋਕੇਟ ਜਨਰਲ ਅਤੇ ਸਰਕਾਰ ਦੇ ਨੱਕ ਦੇ ਥੱਲੋਂ ਦੀ ਉਹ ਸਟੇਅ ਲੈ ਕੇ ਚਲੇ ਗਏ ਨੇ ਸਾਰੇ ਅਫਸਰ। ਪਹਿਲਾਂ 4 ਪੁਲਿਸ ਵਾਲਿਆਂ ਨੇ ਸਟੇਅ ਲਿਆ, ਕੱਲ੍ਹ ਸੁਮੇਧ ਸਿੰਘ ਸੈਣੀ ਜਿਹੜੇ ਫਾਰਮਰ ਡੀ ਜੀ ਪੀ ਨੇ ਉਹਨੂੰ ਵੀ ਹਾਈਕੋਰਟ ਨੇ ਸਟੇਅ ਦਿੱਤਾ। ਔਰ ਦੁੱਖ ਦੀ ਗੱਲ ਇਹ ਆ ਕਿ ਇਹ ਛੋਟੀ ਮੋਟੀ ਕੋਈ ਐੱਫ ਆਈ ਆਰ ਨਹੀਂ ਗੀ। ਮੇਰਾ ਖਿਆਲ ਆਮ ਜਨਤਾ ਜਦੋਂ ਆਉਂਦੀ ਕੋਈ ਰਿਲੀਫ ਲੈਣ ਵਾਸਤੇ, ਉਹਨਾਂ ਨੂੰ ਤਾਂ ਜਿਹੜੇ ਛੋਟੇ ਸੈਕਸ਼ਨਸ ਨੇ 323, 324, 325 ਜਾਂ ਛੋਟੇ ਮੋਟੀਆਂ ਹੈਗੀਆਂ ਸੱਟਾਂ ਪੇਟਾਂ ਲੱਗਦੀਆਂ, ਉਹਦੇ 'ਚ ਵੀ ਨਹੀਂ ਮਿਲਦੀ ਰਿਲੀਫ ਇੰਨੀ ਈਜ਼ੀਲੀ ਜਿੰਨੇ ਸੌਖੇ ਤਰੀਕੇ ਦੇ ਨਾਲ 302 ਕਤਲ ਦੇ ਵਿੱਚ ਪੁਲਿਸ ਵਾਲੇ ਹਾਈਕੋਰਟ ਤੋਂ ਸਟੇਅ ਲੈ ਗਏ ਨੇ। ਸਾਡਾ ਇਹ ਮੰਨਣਾ ਵਾ ਕਿ ਇਹ ਸਾਰਾ ਕੁਛ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਮਰਜ਼ੀ ਤੋਂ ਬਗੈਰ ਨਹੀਂ ਹੋ ਸਕਦਾ। ਉਹ ਜਿੰਨਾ ਮਰਜ਼ੀ ਕਹੀ ਜਾਣ, ਜਿੰਨੇ ਮਰਜ਼ੀ ਕਪਿਲ ਸਿੱਬਲ ਲਈ ਆਉਣ, ਪਰ ਉਹਨਾਂ ਦੀ ਮਰਜ਼ੀ ਤੋਂ ਬਗੈਰ ਨਹੀਂ ਹੋ ਸਕਦਾ। ਔਰ ਇਹ ਸਭ ਕੁਛ ਸਾਹਮਣੇ ਨਜ਼ਰ ਆ ਰਿਹਾ ਹੈ, ਇਹ ਸਾਰੀ ਇੱਕ ਪ੍ਰੀ ਪਲੈਨ ਸਟ੍ਰੈਟਜੀ ਆ ਕਾਂਗਰਸ ਗਵਰਨਮੈਂਟ ਦੀ, ਟੂ ਪ੍ਰੋਵਾਈਡ ਅ ਸੇਫ ਪੈਸੇਜ ਟੂ ਦਾ ਕਿਲਰਸ ਆਫ ਬਹਿਬਲ ਕਲਾਸ ਯੂਥ। ਔਰ ਇਹਦੇ ਵਿੱਚ ਉਹ ਵੀ ਜਿਹੜੀ ਮੀਟਿੰਗ ਹੋਈ ਕੈਪਟਨ ਅਮਰਿੰਦਰ ਸਿੰਘ ਦੀ ਰਾਜਨਾਥ ਸਿੰਘ ਨਾਲ ਅੱਜ ਤੋਂ 15 ਦਿਨ ਪਹਿਲਾਂ, ਉਹਦੇ ਬਾਰੇ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਹੋਮ ਮਿਨਿਸਟਰ ਆਫ ਇੰਡੀਆ ਨੂੰ ਤੁਸੀਂ ਕਦੇ ਲਈ ਮਿਲਣ ਗਏ ਸੀਗੇ, ਔਰ ਹੋਮ ਮਿਨਿਸਟਰ ਆਫ ਇੰਡੀਆ ਨੇ ਤੁਹਾਨੂੰ ਕੀ ਕਿਹਾ, ਅਤੇ ਜਿਹੜਾ ਬਾਹਰ ਆਣ ਕੇ ਤੁਸੀਂ ਉਹ ਸਾਰੀ ਗੱਲ ਨੂੰ ਛੁਪਾ ਗਏ। ਇਹ ਕੋਈ ਛੋਟੇ ਮੋਟੇ ਮਾਮਲੇ ਨਹੀਂ ਗੇ, ਇਹ ਕੋਈ ਕੈਪਟਨ ਅਮਰਿੰਦਰ ਸਿੰਘ ਜਾਂ ਬਾਦਲ ਦਾ ਪਰਸਨਲ ਮਾਮਲਾ ਨਹੀਂ ਗਾ ਜਿਹੜਾ ਤੁਸੀਂ ਪੰਜਾਬ ਦੇ ਲੋਕਾਂ ਦੀ ਅਦਾਲਤ ਵਿੱਚੋਂ ਇਸ ਤਰੀਕੇ ਨਾਲ ਛੁਪਾ ਜਾਓ। ਸਾਡਾ ਇਹ ਮੰਨਣਾ ਵਾ ਕਿ ਇਹ ਇੱਕ ਡਾਇਰੈਕਸ਼ਨਸ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਉੱਪਰੋਂ ਦਿੱਲੀ ਦੀ ਸਰਕਾਰ ਤੋਂ ਕਿ ਕਿਸੇ ਵੀ ਦੋਸ਼ੀ ਦੇ ਖਿਲਾਫ਼, ਪੁਲਿਸ ਵਾਲੇ ਦੇ ਖਿਲਾਫ਼ ਕੋਈ ਕਾਰਵਾਈ ਨਹੀਂ ਕਰਨੀ। ਇੱਕ ਗਿਣੀ ਮਿੱਥੀ ਪੋਲਿਸੀ ਦੇ ਤਹਿਤ ਹੋ ਰਿਹਾ ਵਾ, ਔਰ ਬਾਦਲਾਂ ਨੂੰ ਬੀਜੇਪੀ ਦੀ ਗਵਰਨਮੈਂਟ 100% ਡਿਫੈਂਡ ਕਰ ਰਹੀ ਆ ਕਿਉਂਕਿ ਉਹਨਾਂ ਦੇ ਪੁਰਾਣੇ ਅਲਾਇੰਸ ਪਾਰਟਨਰਸ ਨੇ। ਅੱਜ ਤੱਕ ਬਾਦਲ ਦੀ ਭ੍ਰਿਸ਼ਟਾਚਾਰ ਦਾ ਕਿਸੇ ਕੇਂਦਰ ਦੀ ਸਰਕਾਰ ਨੇ ਕੋਗਨੀਜੈਂਸ ਨਹੀਂ ਲਿਆ। ਇਹ ਵੀ ਇੱਕ ਪੋਲਿਸੀ ਆ ਕਿ ਜਿਹੜੇ ਬਾਰਡਰ ਸਟੇਟਸ ਨੇ, ਚਾਹੇ ਉਹ ਪਾਕਿਸਤਾਨ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਕਸ਼ਮੀਰ ਹੈ, ਇੱਥੇ ਜਿਹੜੇ ਉਹ ਆਗੂ ਲਾਉਂਦੇ ਨੇ ਉਹਨਾਂ ਨੂੰ ਥਾਪਦੇ ਨੇ, ਉਹਨਾਂ ਨੂੰ ਕਹਿੰਦੇ ਲੁੱਟ ਲਓ ਜਿੰਨਾ ਲੁੱਟ ਹੁੰਦਾ, ਸਿਰਫ ਸਾਡਾ ਸਾਥ ਦਿਓ, ਸਾਡੀ ਨੀਤੀਆਂ ਦੇ ਉੱਤੇ ਮੋਹਰ ਲਾਈ ਚੱਲਿਓ। ਇਸ ਲਈ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਨੀਤੀਆਂ ਦੇ ਉੱਤੇ ਮੋਹਰ ਲਾ ਰਹੇ ਨੇ ਔਰ ਗੁਨਾਹਗਾਰਾਂ ਨੂੰ ਬਚਾ ਰਹੇ ਨੇ। ਔਰ ਇਹ ਗੱਲ ਸਪਸ਼ਟ ਹੋ ਜਾਂਦੀ ਕਿ ਜਿਹੜਾ ਸੁਰੇਸ਼ ਅਰੋੜਾ ਡੀ ਜੀ ਪੀ ਅੱਜ ਪੰਜਾਬ ਦੇ ਵਿੱਚ ਹੈ, ਹੀ ਇਜ਼ ਏ ਪ੍ਰੋਟੀਜੀ ਆਫ ਦੀ ਬੀਜੇਪੀ ਗਵਰਨਮੈਂਟ ਆਫ ਇੰਡੀਆ। ਉਹਨਾਂ ਨੇ ਉਹ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਡੀ ਜੀ ਪੀ ਸੀਗਾ, ਅਤੇ ਸੁਖਬੀਰ ਸਿੰਘ ਬਾਦਲ ਦੀ ਡੀ ਜੀ ਪੀ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਉਹਨੂੰ ਉਧਾਰ ਲੈ ਲਿਆ,
मुड़ के पक्का करता तो हूँ 3 महीने की एक्सटेंशन भी करती। साडा यह मनना कि कैप्टन अमरिंदर सिंह का अगला DGP भी मिस्टर अजीत डोवल DGP जिहड़ा BJP का एडवाइजर है नैशनल वो लाउणगे कैप्टन अमरिंदर सिंह, क्योंकि कैप्टन अमरिंदर सिंह दे लुधियाना सिटी सेंटर, अमृतसर इंप्रूवमेंट ट्रस्ट, ब्रिटिश वर्जन आइलैंड्स दीआं सरकारां दे कंप्लेंट्स और कैप्टन अमरिंदर सिंह दे सन इन लॉ की कंप्लेंट CBI दे कोल 100 करोड़ रुपए की जो फ्रॉड होया वा उत्थे शुगर मिल दे विच, वो सारा BJP की गवर्नमेंट इज यूजिंग इट एज अ बेट टू इंटीमिडेट एंड टू प्रेशराइज कैप्टन अमरिंदर सिंह फ्रॉम नॉट डूइंग एनीथिंग इनफ। और सुरेश अरोड़ा इस सारी कड़ी का एक वड्डा इस कॉन्सपरेसी का एक वड्डा रोल अदा कर रहे ने और वो इंश्योर कर रहे ने कि सारे पुलिस वालों नूं मिल जाए। हुण सवाल यह आउंदा, यू आर वॉचिंग चैनल वाई, चैनल वाई, अ साउथ एशियन कनेडियन चैनल।